ਗੁਰੂ ਰੂਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਇੱਕ ਅਮੋਲਕ ਲਿਖਤ ਹੈ ਪੰਖੇਰੂ ਫੇਰੀਆਂ ਇਸ ਲੇਖੇਟ ਆਪ ਜੀ ਨੇ 5 ਲੇਖ ਲਿਖੇ ਸਨ ਉਹਦਾ ਚੌਥਾ ਲੇਖ ਸ਼ਰਵਣ ਕਰਨ ਦੀ ਕੋਸ਼ਿਸ਼ ਕਰਿਏ ਜੀ ਪੈਣੀ ਮੇਰੇ ਹੱਥ ਦੋ ਅੱਖਾਂ ਦੋ ਕੰਨ ਦੋ ਜਿਹਬ ਇੱਕ ਦਿਲ ਇੱਕ ਤੇ ਮਨ ਇੱਕ ਪਰ ਮੇਰੇ ਬਾਬਾ ਜੀ ਦੀਆਂ ਅਨੇਕ ਅੱਖਾਂ ਅਨੇਕ ਹੱਥ ਅਨੇਕ ਕੰਨ ਅਨੇਕ ਜੀਬ ਮੈਂ ਤਾਂ ਕੇਵਲ ਦੋ ਨਿੱਕੇ ਨਿੱਕੇ ਤਨਾਣਿਆਂ ਨਾਲ ਦੇਖਣ ਲੱਗਦਾ ਹਾਂ ਤੇ ਬਾਬਾ ਸਹੰਸਰ ਅੱਖਾਂ ਨਾਲ ਆਪਣੀ ਮਿਹਰ ਦੀਆਂ ਨਦਰਾਂ ਪਾਉਂਦਾ ਹੈ ਮੇਰੀ ਝਾਤੀ ਤੇ ਬਾਬਾ ਮੇਰਾ ਮੇਰੇ ਦਿਲ ਦਾ ਦਿਨ ਹੀ ਝਾੜ ਦਿੰਦਾ ਹੈ ਮੈਂ ਦੋ ਅੱਖਾਂ ਖੋਲਾਂ ਤੇ ਬਾਬਾ ਮੇਰਾ ਸੰਹਸਰ ਅੱਖਾਂ ਵਾਲਾ ਹੋ ਮਿਲਦਾ ਹੈ ਇਹ ਮਨੁੱਖਤਾ ਨਹੀਂ ਮੈਨੂੰ ਦੀ ਦੇ ਇਹ ਤਾਂ ਮੁੜ ਮੁੜ ਬਾਬਾ ਹੀ ਦੇਦਾ ਹੈ ਬਾਬਾ ਸਭ ਘਾਟਾਂ ਦਾ ਅੱਖਾਂ ਦਾ ਬੇਪਰਵਾਹ ਵਾਸੀ ਹੈ ਭੈਣੀ ਮੈਂ ਤਾਂ ਦੋਹਾਂ ਕੰਨਾਂ ਨਾਲ ਸੁਣਦਾ ਹਾਂ ਤੇ ਬਾਬਾ ਸੰਹਸਰ ਕੰਨਾਂ ਨਾਲ ਜੋ ਕੁਛ ਬਾਬੇ ਨੂੰ ਆਖਣਾ ਹੋਵੇ ਕਿੱਥੇ ਹੀ ਮੱਥਾ ਟੇਕ ਕੇ ਕਾਹਾਂ ਦੇ ਪੱਥਰਾਂ ਦੇ ਦਰਿਆਵਾਂ ਦੇ ਪਹਾੜਾਂ ਦੇ ਤਾਰਿਆਂ ਦੇ ਬੰਨਾਂ ਦੇ ਤਿਰਣਾ ਦੇ ਕੰਨਾਂ ਵਿੱਚ ਧੂੜ ਵਿੱਚ ਰੇਤ ਵਿੱਚ ਬਾਗ ਵਿੱਚ ਘਰ ਬੈਠੇ ਕੰਧਾਂ ਦੇ ਕੰਨਾਂ ਵਿੱਚ ਕਿੱਥੇ ਹੀ ਤੁਸੀਂ ਗੱਲ ਬਾਬੇ ਨਾਲ ਕਰ ਲਵੋ ਨਿੱਕੀ ਜੀ ਆਵਾਜ਼ ਵੀ ਬਾਬੇ ਨੂੰ ਪਹੁੰਚ ਜਾਂਦੀ ਹੈ ਕੀੜੀ ਕੇ ਪਗ ਨੇਵਰ ਬਾਜੇ ਉਹ ਵੀ ਸਾਇਬ ਸੁਣਦਾ ਹੈ ਸਾਡੇ ਕਿਹੇ ਭਾਗ ਖੁੱਲੇ ਦੋਹਾਂ ਅੱਖਾਂ ਵਾਲਿਆਂ ਨੂੰ ਸਹੰਸਰ ਅੱਖਾਂ ਵਾਲਾ ਬਾਬਾ ਲੱਜਾ ਦੋਹਾਂ ਕੰਨਾਂ ਵਾਲਿਆਂ ਨੂੰ ਸਹੰਸਰ ਕੰਨਾਂ ਵਾਲਾ ਬਾਬਾ ਜੀ ਲੱਜੇ ਅਸੀਂ ਤਾਂ ਬਾਬੇ ਨੂੰ ਸੁਣਨ ਲਈ ਦੋਏ ਕੰਨ ਅੱਡੇ ਤੇ ਬਾਬਾ ਸਰਵਤਰ ਆਕਾਸ਼ ਤੇ ਪਤਾਲ ਤੇ ਮੌਤ ਲੋਕ ਤੇ ਭੂ ਲੋਕ ਵਿੱਚ ਹਰ ਜਗ੍ਹਾ ਹਾਜ਼ਰ ਨਾਜ਼ਰ ਹੋ ਕੰਨ ਖੋਲ ਸਾਡੇ ਦਿਲਾਂ ਦੇ ਗੋਸ਼ੇ ਸੁਣਨ ਆਏ ਭਾਈ ਮੁਸਲਮਾਨ ਫਕੀਰ ਸੱਚ ਆਖਦੇ ਹਨ ਸੁਭਾਨ ਅੱਲਾ ਇਹ ਬਾਬਾ ਹੀ ਅੱਲਾ ਹੈ ਅਸੀਂ ਕਿਉਂ ਨਾ ਆਖੀਏ ਤਨ ਬਾਬਾ ਤਨ ਬਾਬਾ ਅਸੀਂ ਅਰਬ ਦੇ ਫਕੀਰੂ ਤਾਂ ਨਹੀਂ ਸਾਨੂੰ ਅਰਬੀ ਨਹੀਂ ਆਉਂਦੀ ਆਖੋ ਤਨ ਬਾਬਾ ਤਨ ਬਾਬਾ ਜੋ ਬੋਲੇਗਾ ਸੁਨਿਹਾਲ ਹੋਵੇਗਾ ਤਨ ਬਾਬਾ ਤਨ ਬਾਬਾ ਪਰ ਭੈਣੀ ਸਾਡੀ ਤਾਂ ਜੀਬ ਇੱਕੋ ਹੀ ਹੈ ਅਸੀਂ ਤਾਂ ਇੱਕ ਵੇਰੀ ਇੱਕ ਵਕਤ ਧੰਨ ਬਾਬਾ ਆਖ ਸਕਦੇ ਹਾਂ ਪਰ ਜਦ ਬਾਬਾ ਸਾਨੂੰ ਯਾਦ ਕਰਦਾ ਹੈ ਤਾਂ ਉਹਦੀਆਂ ਤਾਂ ਸਹਾਂਸਰੀ ਜੀਬਾਂ ਹਨ ਉਸਦੇ ਮੂੰਹ ਵਿੱਚੋਂ ਤਾਂ ਅਨੰਤ ਸ਼ਬਦ ਨਿਕਲਦਾ ਹੈ ਇੱਕ ਵੇਰੀ ਮੈਂ ਆਖਾਂ ਬਾਬਾ ਤੇ ਉਹ ਅਨੰਤ ਵੇਰੀ ਅਨੰਤ ਗੂੰਜ ਨਾਲ ਮੁਝ ਪੰਖੀ ਨੂੰ ਦੇਵੇ ਜਵਾਬ ਮੈਂ ਇੱਕ ਵੇਰੀ ਆਖਾਂ ਉਹ ਅਨੰਤ ਵੇਰੀ ਆਖੀ ਹੀ ਚਲੀ ਜਾਂਦਾ ਹੈ ਵਾ ਵਾ ਮੇਰਾ ਸਾਈਂ ਵੀ ਡਾਡਾ ਹੀ ਬੇਪਰਵਾ ਅਥਾ ਅਨੰਤ ਅਕੂਟ ਅਟੂਟ ਅਨੰਤਾ ਹੈ ਪੈਣੀ ਆਖਾਂ ਇੱਕ ਵੇਰੀ ਧੰ ਬਾਬਾ ਇਸ ਵਾਸਤੇ ਨਹੀਂ ਜੋ ਮੈਂ ਆਖਾਂ ਜਾਂ ਮੈਂ ਬੋਲਾਂ ਪਰ ਉਹ ਅਨੰਤ ਸ਼ੰਖ ਸਹੰਸਰ ਗੱਲੇ ਰੂ ਬਾਬਾ ਦੇ ਗੱਲੇ ਵਿੱਚ ਸਹੰਸਰ ਜੀਭਾਂ ਨਾਲ ਉਹ ਅਨੰਤ ਆਨੰਦ ਪ੍ਰੇਮ ਤੁਹਾਨੀ ਸੁਣਨ ਵਾਸਤੇ ਬਾਬਾ ਜੀ ਦੇ ਬੋਲੇ ਸੁਣਨ ਵਾਸਤੇ ਬੋਲ ਵਾਹਿਗੁਰੂ ਬੋਲ ਵਾਹਿਗੁਰੂ ਸਿੱਖ ਵਾਹਿਗੁਰੂ ਵਾਹਿਗੁਰੂ ਤਾਂ ਨਹੀਂ ਕਰਦੇ ਇਹ ਤਾਂ ਬੁੱਢੇ ਬਾਬੇ ਦੀ ਉਹ ਧੋਨੀ ਸੁਣਨ ਵਾਸਤੇ ਆਪਣੀ ਨਿੱਕੀ ਜਿਹੀ ਜੀਭ ਤੇ ਹੋਠ ਹਿਲਾਉਂਦੇ ਰਹਿੰਦੇ ਹਨ ਭੈਣੀ ਬੜੀ ਅਚਰਜ ਗੱਲ ਹੈ ਮੈਂ ਤਾਂ ਆਪਣੇ ਦੋ ਹੱਥਾਂ ਨਾਲ ਬਾਬੇ ਨੂੰ ਥੋੜੇ ਜੇ ਦਾਣੇ ਚੱਕੀ ਵਿੱਚ ਪੀ ਕੇ ਇੱਕ ਨਿੱਕੀ ਜਿਹੀ ਰੋਟੀ ਪਕਾ ਕੇ ਦੇਵਾਂ ਤੇ ਉਹ ਤਦ ਕਿਤਨੇ ਅਨੰਤ ਆਥਾ ਨਾਲ ਆਪਣੇ ਅਨੰਦ ਪੰਢਾਰ ਮੋਝ ਥੀ ਵਾਰਿਆ ਹੈ ਉਹ ਮੈਂ ਤਾਂ ਲੈ ਲੈ ਕੇ ਥੱਕ ਜਾਣਾ ਹਾਂ ਦੋਹਾਂ ਹੱਥਾਂ ਵਿੱਚ ਤਾਂ ਮੈਂ ਆਪਣਾ ਨਿੱਕਾ ਜਿਹਾ ਭੋਰਾ ਰੋਟੀ ਦਾਲ ਲੈ ਖੜੋਤਾ ਹਾਂ ਹੱਥ ਵੇਲੇ ਨਹੀਂ ਪੰਜਿਆਂ ਵਿੱਚ ਦਾਣੇ ਹਨ ਚੋਂਚ ਵਿੱਚ ਫੁੱਲ ਮਾਲਾ ਜੇਬਾ ਹਿਲ ਰਹੀ ਤਨ ਗੁਰੂ ਨਾਲ ਤੇ ਬਾਬਾ ਆਪਣੇ ਸਹਾਂਸਰ ਹੱਥਾਂ ਵਿੱਚ ਚੀਜ਼ਾਂ ਮਿਠਿਆਈਆਂ ਤੇ ਅਨੇਕਾਂ ਪਦਾਰਥ ਲੈ ਕੇ ਮੈਨੂੰ ਦੇਣ ਆਏ ਕਿਸ ਤਰ੍ਹਾਂ ਲਵਾ ਮੈਂ ਪੈਰਾ ਟੈਪਿਆ ਬਾਬਾ ਦੇ ਹੀ ਗਿਆ ਤੇ ਮੈਂ ਪੈਰਾ ਉੱਪਰ ਸੁਤਾ ਰਿਹਾ ਪਤਾ ਕਿਸ ਲਈਆ ਮੈਂ ਤਾਂ ਇਤਨਾ ਹੀ ਜਾਣਾਂ ਬਾਬੇ ਨੇ ਮੇਰਾ ਰੋਟੀ ਦਾ ਪੋਰਾ ਭੋਗ ਲਗਾ ਲਿਆ ਕੀ ਕੌਤਕ ਹੈ ਸਭ ਦੇ ਦਾਤਾ ਨੂੰ ਮੈਂ ਪੰਛੀ ਇੱਕ ਨਿੱਕਾ ਨਿੱਕਾ ਭੋਰਾ ਰੋਟੀ ਖਿਲਾਵਾ ਤੇ ਉਹ ਖਾਵੇ ਭੈਣੀ ਸੱਚ ਹੈ ਕਿੰਨਾ ਬਾਦਸ਼ਾਹ ਵੱਡਾ ਕਿਉਂ ਨਾ ਹੋਵੇ ਰੋਟੀ ਤਾਂ ਘਰ ਹੀ ਆ ਕੇ ਖਾਣ ਦਾ ਸਵਾਦ ਲੈਂਦਾ ਹੈ ਇਹ ਆਲਣਾ ਹੀ ਬਾਪੇ ਦਾ ਘਰ ਹੈ ਨਾ ਰੋਟੀ ਤਾਂ ਇਸ ਸੰਸਰ ਬਾਹੂ ਸੰਸਰ ਨੈਣ ਵਾਲਾ ਸੰਸਰ ਪਦ ਵਾਲਾ ਸੰਸਰ ਸਿਰ ਵਾਲਾ ਸੰਸਰ ਦਿਲ ਵਾਲਾ ਸੰਸਰ ਮਨ ਵਾਲਾ ਸੰਸਰ ਸ਼ਰੀਰ ਵਾਲਾ ਸੰਸਰ ਰੂਪ ਇਕ ਰੂਪ ਬਾਬਾ ਸਾਡਾ ਦੀਨ ਦੁਨੀਆ ਦਾ ਸੱਚਾ ਬਾਦਸ਼ਾਹ ਤੇ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਰੋਟੀ ਤਾਂ ਘਾਰੀ ਆਣ ਕੇ ਖਾਉ ਤਾਂ ਹੀ ਤਾਂ ਸਾਡੇ ਨੈਣ ਕੰਨ ਹੱਥ ਪੈਰ ਪੰਜੇ ਸਰੀਰ ਦਿਲ ਮਨ ਪਵਿੱਤਰ ਹੋਣਗੇ ਸਫਲ ਹੋਣਗੇ ਬਾਬਾ ਪੰਛੀਆਂ ਦੇ ਜੀਵਨ ਨੂੰ ਸਫਲ ਕਰਨਾ ਆਪਣੀ ਰਾਜ ਦਾ ਕੰਮ ਜਾਣਦਾ ਹੈ ਮੇਰੇ ਦਿਲ ਵਿੱਚ ਇੱਕ ਨਿੱਕੀ ਜਿਹੀ ਚਿੜੀ ਪ੍ਰੇਮ ਦੀ ਮਹਿਰ ਉਠੀ ਮੇਰਾ ਪ੍ਰੇਮ ਕੀ ਹੋਇਆ ਮੈਂ ਹੋਈ ਮੋਈ ਕੇ ਜਿਹਨੂੰ ਮਨੁੱਖ ਇੱਕ ਛੁਰੇ ਨਾਲ ਮਾਰ ਦਿੰਦੇ ਹਨ ਜਿਹਨੂੰ ਬਾਜ ਇੱਕ ਪੰਜੇ ਨਾਲ ਖਾ ਜਾਂਦੇ ਹਨ ਜਿਹਨੂੰ ਕੀੜੀ ਡੰਗ ਮਾਰੇ ਤਾਂ ਭੁੰਜੇ ਟੈ ਪਵੇ ਨਿੱਕੀ ਜਿਹੀ ਖੁਰਦਬੀਨ ਨਾਲ ਕੇਵਲ ਦ੍ਰਿਸ਼ ਗੋਚਰ ਹੋਣ ਵਾਲੀ ਤੇ ਫਿਰ ਉਸ થી ਅਨੰਤ ਹਿੱਸਾ ਨਿੱਕੀ ਜਿਹੀ ਪ੍ਰੇਮ ਦੀ ਲਹਿਰ ਮੇਰੇ ਮਨ ਵਿੱਚ ਉੱਠੇ ਤੇ ਭੈਣੀ ਬਾਬੇ ਦੇ ਸੰਸਰ ਦਿਲ ਪ੍ਰੇਮ ਨਾਲ ਹਿਲਣ ਤੇ ਪ੍ਰੇਮ ਦਾ ਤੂਫਾਨ ਆ ਜਾਣਾ ਤੇ ਬੰਨਾ ਤ੍ਰਿਣਾ ਦਾ ਬਾਬਾ ਦੇ ਦਿਲ ਦੀ ਧੜਕ ਨਾਲ ਧੜਕ ਉੱਠਣਾ ਵਾਹ ਵਾਹ ਉਹ ਮੈਨੂੰ ਛੁਰਾ ਤਾਂ ਨਹੀਂ ਲੱਗਾ ਇਹ ਤਾਂ ਇੱਕ ਕਿਣਕਾ ਬਾਬੇ ਦੇ ਸੰਸਰ ਦਿਲ ਦੀ ਅਨੰਤ ਵੇਗ ਵਾਲੀ ਧੜਕ ਨਾਲ ਉਡਾਇਆ ਹੋਇਆ ਮੇਰੀ ਛਾਤੀ ਆ ਵਜਿਆ ਧਨ ਪਾ ਮੈਂ ਮਰ ਕੇ ਤਾਂ ਨਹੀਂ ਡਿੱਗੀ ਮੈਂ ਤਾਂ ਖੁਸ਼ੀ ਵਿੱਚ ਮੋਈ ਮੈਂ ਤਾਂ ਸਮਾਜ ਸਿਥਿਤ ਹੋ ਕੇ ਡਿੱਗੀ ਸੜ ਜਾਵੇ ਜੀਬ ਜਿਹੜੀ ਆਖੇ ਮੈਂ ਮੋਈ ਮੈਂ ਤਾਂ ਬਾਬੇ ਦੀ ਧੜਕ ਨਾ ਸਹਾਰ ਸਕੀ ਕਿਹੜੀ ਧੜਕ ਜਿਹੜੀ ਨੀਵੀਂ ਨੀਵੀਂ ਤੇ ਸਥਲ ਸਥਲ ਤੇ ਪਤਲੀ ਤੇ ਹੋਰ ਵੀ ਪਤਲੀ ਕਰਦਾ ਬਾਬੇ ਨੇ ਆਪਣੀ ਦਿਲ થી ਛੋੜ ਇੱਕ ਰੇਤ ਦੇ ਕਿਣਕੇ ਵਿੱਚ ਪਰਵੇਸ਼ ਕਰਕੇ ਮੈਨੂੰ ਕੱਲੀ ਇਹ ਸੁਪਨੇ ਤਾਂ ਡੰਗ ਨਹੀਂ ਮਾਰਿਆ ਇਹ ਤਾਂ ਮੇਰੇ ਬਾਬਾ ਨੇ ਉਹ ਅੰਮ੍ਰਿਤ ਭੇਜਿਆ ਹੈ ਜਿਸ ਨਾਲ ਨੀਂਦਰ ਜਈ ਆ ਜਾਂਦੀ ਹੈ ਮੈਂ ਸਭ ਲੜੇ ਮੋਈ ਤਾਂ ਨਹੀਂ ਮੈਂ ਤਾਂ ਸੌਂ ਗਈ ਸੰ ਬੰਗਲੇਉ ਬੰਗਾਲੇਉ ਇੱਕ ਮਾਂਦਰੀ ਆਇਆ ਉਸਨੇ ਸੇਲੀ ਦਾ नाग ਬਣਾਇਆ ਮੀਰਾ ਬਾਈ ਰਾਮ ਰਾਮ ਗੱਲ ਆਇਆ ਇਹ ਬਨ ਵਿੱਚ ਅੱਗ ਤਾਂ ਨਹੀਂ ਲੱਗੀ ਇਹ ਤਾਂ ਬਾਬੇ ਦੇ ਦਿਲ ਦੀ ਧੜਕ ਦੀ ਕੜਕ ਦੀ ਅੱਗ ਬਣ ਗਈ ਇਹ ਅੱਗ ਗਰਮ ਤਾਂ ਨਹੀਂ ਇਹ ਤਾਂ ਲਾਲ برفਾਂ ਵਸਾਂ ਦੀ ਆਂਦੀ ਹੈ ਮੈਂ ਜਲੀ ਤਾਂ ਨਹੀਂ ਮੈਂ ਹਰੀ ਹੋ ਗਈ ਮੈਂ ਸੜੀ ਤਾਂ ਨਹੀਂ ਮੈਂ ਤਾਂ ਠਰ ਗਈ ਹਵਾ ਆਈ ਆਲਣਾ ਉਡਾ ਲੈ ਗਈ ਨਹੀਂ ਸਤਾ ਇਹ ਤਾਂ ਬਾਬੇ ਦੀ ਧੜਕ ਲੈ ਕੇ ਆਈ ਸੀ ਮੇਰੇ ਆਲਣੇ ਨੂੰ ਇਹਨਾਂ ਬਾਬੇ ਨੇ ਚੁੰਮਿਆ ਜੋ ਸਚਖੰਡ ਨੂੰ ਆਪਣੇ ਕੋਲ ਲੈ ਟੁਰ ਗਿਆ ओ मैं वारी इना सहंसर नैना थी जो मैनू सब जगह बाबा ही बाबा दिसन जित वल देखा तू ही तू ओ मैं इन्हा बाहा थी मेरे बाबे बाहा ए ओ मैं इन्हों हथ थी मेरे बाबे दे ए सारे हथ ओ मैं ना होठा थी मेरे बाबे दे ए सारे होठ ओ मैं नक्का कन्ना मथियाँ थी ਮੇਰੇ ਬਾਬੇ ਦੇ ਸਾਰੇ ਨੱਕ ਕੰਨ ਤੇ ਮੱਥੇ ਉਹ ਸਭ ਘਟਾਂ ਥੀ ਬਲਿਹਾਰੀ ਇਨ੍ਹਾਂ ਘਟਾਂ ਵਿੱਚ ਮੇਰਾ ਬਾਬਾ ਤੇ ਸਭ ਬਾਬੇ ਦੇ ਉਮੇਵਾਰੀ ਇਨ੍ਹਾਂ ਜਟਾਂ ਥੀ ਉਹ ਇਹ ਜਟਾ ਮੇਰੇ ਬਾਬੇ ਦੀ ਸੀਲੀ ਦੇ ਧਾਗੇ ਬਾਬਾ ਹੀ ਬਾਬਾ ਸਭ ਥਾਈ ਮੈਨੂੰ ਦਿਸੇ ਬਾਬੇ ਦੀ ਅੱਖਾਂ ਉਹਲੇ ਕੋਈ ਹੋਰ ਜਗ੍ਹਾ ਨਹੀਂ ਬਾਬੇ ਦੀ ਬੋਲੀ ਥੀ ਕੋਈ ਜਗ੍ਹਾ ਨਾ ਖਾਲੀ ਬਾਬੇ ਦੇ ਪ੍ਰੇਮ થી ਭਿੰਨ ਕੋਈ ਦਿਲ ਨਾ ਕੋਈ ਮਨ ਨਹੀਂ ਨਹੀਂ ਬਾਬੇ ਦੀ ਦਿਲ ਦੀ ਧੜਕ ਨਾਲ ਚੱਲੇ ਸੰਸਾਰ ਕਿਸ਼ਤੀ ਬਾਬੇ ਦੀ ਦਿਲ ਦੀ ਧੜਕ ਬਣਾ ਤ੍ਰਣਾ ਵਿੱਚ ਬਾਬੇ ਦਾ ਪ੍ਰੇਮ ਚੁੰਮੇ ਸੂਲੀ ਪਰ ਬਾਬੇ ਦਾ ਪ੍ਰੇਮ ਚੁੰਮੇ ਬਸੰਤ ਫੂਲੀ ਵਿੱਚ ਬਾਬੇ ਦਾ ਪ੍ਰੇਮ ਚੋਹਾ ਦਿਸ਼ਾਂ ਸਰਵ ਭਾਉਨਾ ਬਾਬੇ ਦਾ ਪ੍ਰੇਮ ਹੀ ਜੀਵਨ ਸਭ ਕੁਝ ਇਹ ਪਰਪੈਣੀ ਕੋਤਭ ਤੱਕਿਆਈ ਮੈਂ ਕਰਾਂ ਪ੍ਰੇਮ ਨਿੱਕੇ ਜੇ ਦਿਲ ਨਾਲ ਤੇ ਉਹ ਵੀ ਕੁਝ ਟੁੱਟੇ ਦਿਲ ਨਾਲ ਤੇ ਉਹ ਪ੍ਰੇਮ ਵੀ ਨਾ ਕਰਾਂ ਆਪ ਮੇਰੇ ਵਿੱਚੋਂ ਨਿੱਕਾ ਜਿਹਾ ਪ੍ਰੇਮ ਵੀ ਧੜਕ ਹੋਵੇ ਮੇਰੇ ਰੱਬ ਦੀ ਪਾਵਾਂ ਬਾਬੇ ਦੀ ਧੜਕ ਦਿਲ ਧੜਕੇ ਮੇਰਾ ਫਿਰ ਆਖਾਂ ਮੈਂ ਧੜਕਦਾ ਮੈਂ ਜਪਦਾ ਮੈਂ ਸਿਮਰਦਾ ਮੈਂ ਬਲਿਹਾਰੀ ਤੇ ਨਾ ਜਾਣਾਂ ਜੇ ਇਹ ਵੀ ਸੱਚ ਵਿੱਚ ਧੜਕ ਬਾਬੇ ਦੀ ਪਰ ਹੱਛਾ ਮੇਰਾ ਮੇਰਾ ਮੈਂ ਆਖਾਂ ਆਖਾਂ ਤੇ ਵਿਖਸਾਂ ਜੇ ਮੈਂ ਪ੍ਰੇਮ ਕਰਨਾ ਤੇ ਪ੍ਰੇਮ ਕਿਸ ਨਾਲ ਇੱਕ ਸੋਈ ਦੇ ਨੱਕੇ ਜਿਤਨੇ ਦਿਲ ਨਾਲ ਨਾਮ ਬਾਬਾ ਦਾ ਲਵਾਂ ਇੱਕ ਚਮਦੀ ਨਿੱਕੀ ਤਿਲ ਜਿਨੀ ਜੀਵ ਨਾਲ ਤੇ ਮੇਰੇ ਪ੍ਰੇਮ ਇਸ ਨਿੱਕੇ ਜੇ ਚਿੜੀ ਪ੍ਰੇਮ ਦਾ ਉੱਤਰ ਦੇਵੇ ਬਾਬਾ ਅਨੰਦ ਸੰਸਰ ਦਿਲਾਂ ਨਾਲ ਅਨੰਤ ਕਾਲ ਤੱਕ ਅੰਟੁੱਟ ਅਨਖੁੱਟ ਪ੍ਰੇਮ ਨਾਲ ਦਇਆ ਨਾਲ ਕਿਰਪਾ ਨਾਲ ਸਮੁੰਦਰ ਪ੍ਰੇਮ ਦਾ ਕਲ ਤੋੜ ਟੁੱਟੇ ਮੈਂ ਪਰ ਸਮੁੰਦਰ ਨੂਰ ਦਾ ਨੀਰ ਹੋਵ ਗੇ ਮੈਂ ਪਰ ਅਨੰਤ ਹੱਥਾਂ ਨਾਲ ਓ ਪਾਲੇ ਮੈਨੂੰ ਓ ਘੜੇ ਮੈਨੂੰ ਓ ਬਣਾਵੇ ਮੈਨੂੰ ਮਿੱਟੀ થી ਨੂਰ ਦਾ ਅਨੰਤ ਜੀਬਾਂ ਨਾਲ ਸੱਦੇ ਆ ਅਨੰਤ ਬਾਹਾਂ ਅੱਡੇ ਤੇ ਲਾਵੇ ਘਟ ਘਟ ਆਪਣੇ ਗੱਲੇ ਮੈਂ ਇਤਨਾ ਓ ਇਤਨਾ ਮੈਂ ਇਹ ਓ ਓ ਮੈਂ ਕੀ ਓਕੇ ਤਨ ਕਿਰਪਾ ਤਨ ਪ੍ਰੇਮ ਅਪਾਰ ਬੇਪਰਵਾ ਫਜ਼ਲ ਦੀ ਅਨੰਤਤਾ ਇਹ ਮੇਰਾ ਬਾਬਾ ਇਹ ਮੇਰਾ ਸਤਿਗੁਰੂ ਉਹ ਕੋਣ ਆਖਦਾ ਰੱਬ ਦਾ ਪ੍ਰੇਮ ਨਹੀਂ ਦਸੀਂਦਾ ਉਹ ਕੋਣ ਆਖੇ ਇਹ ਉੱਡ ਭੈਣੀ ਉੱਡ ਮਨੁੱਖਾਂ ਨਾਲ ਨਹੀਂ ਰਹਿਣਾ ਉਹ ਨਾ ਜਾਣਦੇ ਸਵਾਦ ਰੱਬੀ ਪ੍ਰੇਮ ਦਾ ਉਹ ਕੀ ਜਾਣਨ ਬਾਬਾ ਕੋਣ ਬਾਬਾ ਮੇਰਾ ਅਨੰਤ ਪ੍ਰੇਮ ਬਾਬਾ ਮੇਰਾ ਅਨੰਤ ਜੀਵਨ ਬਾਬਾ ਮੇਰਾ ਅਨੰਤ ਮਿੱਠਾ ਬਾਬਾ ਮੇਰਾ ਅਨੰਦ ਅਨੰਦ ਬਾਬਾ ਮੇਰਾ ਜੇ ਹੋਇਆ ਇਹਨਾਂ ਨੂੰ ਕੀ ਖਬਰ ਹੋਈ ਉੱਡ ਪੈਣੀ ਉੱਡ ਕਲਗੀ ਵਾਲੀਆਂ ਚਿੜੀਆਂ ਆਈਆਂ ਹਨ ਚਲ ਗਾਵੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ